ਮੋਹਾਲੀ ਜ਼ਿਲ੍ਹੇ ਦੇ ਡੇਰਾਬੱਸੀ ਦੇ ਵਿੱਚ ਇੱਕ ਪਿੰਡ ਫਤਿਹਪੁਰ ਜੱਟਾਂ ਦੇ ਵਿੱਚ ਇੱਕ CCTV ਸਾਹਮਣੇ ਆਈ ਸੀ ਜਿਹਦੇ ਵਿੱਚ ਇੱਕ ਲੇਡੀ ਦੇ ਨਾਲ ਕੁੱਟਮਾਰ ਕੀਤੀ ਜਾ ਰਹੀ ਸੀ। ਹਾਲਾਂਕਿ ਪੂਰਾ ਮਾਮਲਾ ਕੀ ਸੀਗਾ, ਇਹਦੇ ਵਿੱਚ ਪੁਲਿਸ ਨੇ ਇਨਵੈਸਟੀਗੇਸ਼ਨ ਕਰਦੇ ਹੋਏ ਮਾਮਲਾ ਵੀ ਦਰਜ ਕਰ ਲਿਆ ਗਿਆ। ਸਾਡੇ ਨਾਲ SHO ਡੇਰਾਬੱਸੀ ਨੇ ਕੁਸ਼ਚਨ, ਸਰ ਇਹ ਪੂਰਾ ਮਾਮਲਾ CCTV ਵੀ ਸਾਹਮਣੇ ਆਈ ਹੈ ਕਿ ਲੇਡੀ ਨਾਲ ਕੁੱਟਮਾਰ ਹੋ ਰਹੀ ਹੈ, ਐਕਚੁਅਲ 'ਚ ਮਾਮਲਾ ਕੀ ਹੈ, ਇਨਵੈਸਟੀਗੇਸ਼ਨ 'ਚ ਕੀ ਆਇਆ ਅਤੇ ਹੁਣ ਤੱਕ ਦੀ FIR ਜਿਹੜੀ ਹੈਗੀ ਹੋਈ ਹੈ? ਇਹ ਇੰਸੀਡੈਂਟ ਬੇਸਿਕਲੀ ਫਤਿਹਪੁਰ ਜੱਟਾਂ ਤੋਂ ਸਾਨੂੰ ਕੱਲ੍ਹ ਰਿਪੋਰਟ ਹੋਇਆ। ਸਾਨੂੰ ਇਸ ਬਾਰੇ ਸਿਵਲ ਹਸਪੀਟਲ ਨੂੰ ਇੰਟੀਮੇਸ਼ਨ ਆਈ ਸੀਗੀ, ਜਿਸ ਤੋਂ ਬਾਅਦ ਸਾਡੇ IO ਮੌਕੇ 'ਤੇ ਪੁੱਜੇ, ਮੌਕੇ 'ਤੇ ਪੜਤਾਲ ਕੀਤੀ। ਸਿਵਲ ਹਸਪੀਟਲ ਜਾ ਕੇ ਜਿਹੜੇ ਉੱਥੇ ਬੰਦੇ ਐਡਮਿਟ ਸੀਗੇ ਉਹਨਾਂ ਦੇ ਬਿਆਨ ਕਲਮਬੰਦ ਕੀਤੇ ਗਏ, ਜਿਸ ਤੋਂ ਬਾਅਦ ਪ੍ਰੀਲਿਮਨਰੀ ਇਹ ਗੱਲ ਸਾਹਮਣੇ ਆਈ ਹੈ ਕਿ ਇਹਨਾਂ ਦਾ ਕੋਈ ਆਪਸੀ ਕਿਸੇ ਚੀਜ਼ ਨੂੰ ਲੈ ਕੇ ਮਨਮਟਾਵ ਸੀਗਾ, ਜਿਸ ਤੋਂ ਜਾ ਕੇ ਇਹਨਾਂ ਦੀ ਇੰਸੀਡੈਂਟ ਲੜਾਈ ਝਗੜੇ ਵਿੱਚ ਤਬਦੀਲ ਹੋ ਗਿਆ। ਓਕੇ, ਇਸ ਬਾਰੇ ਮੁਕੱਦਮਾ ਨੰਬਰ 107 ਜਿਹੜਾ ਕ੍ਰੋਸ FIR ਹੈ, ਕਿਉਂਕਿ ਦੋਨੋਂ ਧਿਰਾਂ ਐਡਮਿਟ ਨੇ ਉੱਥੇ, ਅਤੇ ਦੋਨਾਂ ਧਿਰਾਂ ਦੇ ਬਿਆਨ ਦੇ ਅਨੁਸਾਰ ਇੱਕ ਕ੍ਰੋਸ FIR ਦਰਜ ਕੀਤੀ ਗਈ। ਠੀਕ ਹੈ, ਅਤੇ ਸਰ ਹੁਣ ਤੱਕ ਦੀ ਇਨਵੈਸਟੀਗੇਸ਼ਨ ਕਿਉਂ ਹੈ? ਕਿਉਂਕਿ ਉਹ ਇਲਜ਼ਾਮ ਲਾ ਰਹੇ ਲੇਡੀ ਕਿ ਮੇਰੀ ਕੁੜੀ ਨਾਲ ਛੇੜਛਾੜ ਕਰਦਾ ਸੀਗਾ, ਕਾਫੀ ਦਿਨਾਂ ਤੋਂ ਤੰਗ ਪਰੇਸ਼ਾਨ ਕਰਦਾ ਸੀਗਾ, ਇਹ ਕੁਛ ਨਿਕਲ ਕਰ ਆਈ ਗੱਲ ਸਾਹਮਣੇ? ਬਿਆਨਾਂ ਦੇ ਮੁਤਾਬਕ ਤਾਂ ਇੱਦਾਂ ਦੀ ਕੋਈ ਗੱਲ ਸਾਹਮਣੇ ਨਹੀਂ ਆਈ, ਲੇਕਿਨ ਫਿਰ ਵੀ ਤਫਤੀਸ਼ ਜਾਰੀ ਹੈ। ਜੇਕਰ ਕੋਈ ਵੀ ਇਹੋ ਜਿਹੀ ਚੀਜ਼ ਸਾਹਮਣੇ ਆਉਂਦੀ ਹੈ ਤਾਂ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ। ਸੈਕਸ਼ਨਸ ਕਿਹੜੇ ਕਿਹੜੇ ਜਿਹੜੇ ਇਸ ਟਾਈਮ? ਬੇਸਿਕਲੀ 323, 341, 506, 294 ਦੇ ਵਿੱਚ ਮੁਕੱਦਮਾ ਦਰਜ ਹੈ। ਠੀਕ ਹੈ, ਤੇ ਅੱਗੇ ਤਫਤੀਸ਼ ਜਾਰੀ ਹੈ ਜੀ। ਤੇ ਇਨਵੈਸਟੀਗੇਸ਼ਨ 'ਚ ਕੁਝ ਹੋਰ ਚੀਜ਼ਾਂ, ਦੂਜੇ ਧਿਰ ਨੇ ਕੋਈ ਸ਼ਿਕਾਇਤ ਦਿੱਤੀ ਹੋਵੇ? ਫਿਲਹਾਲ ਦੋਨੋਂ ਧਿਰਾਂ ਦੇ ਜਿਹੜੇ ਬਿਆਨ ਨੇ ਉਹ ਕਲਮਬੰਦ ਕੀਤੇ ਗਏ ਨੇ, ਤੇ ਦੋਨਾਂ ਧਿਰਾਂ ਵੱਲੋਂ ਮੁਕੱਦਮਾ ਦਰਜ ਹੈ ਕ੍ਰੋਸ FIR 'ਚ। ਠੀਕ ਹੈ, ਤੇ ਬਿਲਕੁਲ ਜਿੱਦਾਂ ਸਰ ਨੇ ਦੱਸਿਆ ਕਿ ਕ੍ਰੋਸ FIR ਕੀਤੀ ਗਈ ਹੈ, ਹਾਲਾਂਕਿ ਦੋਨੋਂ ਪਾਰਟੀਆਂ ਯਾਨੀ ਕਿ ਜਿਨ੍ਹਾਂ ਦੇ ਨਾਲ ਲੜਾਈ ਹੋਈ ਹੈ ਜਾਂ ਜਿਹੜੀ CCTV ਦਿਖ ਰਹੇ, ਦੋਵੇਂ ਹਸਪੀਟਲ 'ਚ ਐਡਮਿਟ ਨੇ। ਜਿਹੜੇ ਪੁਲਿਸ ਨੇ ਜਾਣਕਾਰੀ ਦਿੱਤੀ ਹੈ ਕਿ ਇਨਵੈਸਟੀਗੇਸ਼ਨ ਲਗਾਤਾਰ ਕੀਤੀ ਜਾ ਰਹੀ, ਹੋਰ ਵੀ ਜਿਹੜੀ ਚੀਜ਼ਾਂ ਸਾਹਮਣੇ ਆਉਣਗੀਆਂ ਉਸ ਹਿਸਾਬ ਨਾਲ ਕਾਰਵਾਈ ਕੀਤੀ ਜਾਏਗੀ। ਡੇਰਾਬੱਸੀ ਤੋਂ ਕੈਮਰਾਮੈਨ ਅਜੇ ਕੁਮਾਰ ਨਾਲ ਮਨੋਜ ਰਾਠੀ, ਨਿਊਜ਼ 18 ਪੰਜਾਬ। ਮੋਹਾਲੀ ਜ਼ਿਲ੍ਹੇ ਦੇ ਡੇਰਾਬੱਸੀ ਦੇ ਵਿੱਚ ਇੱਕ ਪਿੰਡ ਫਤਿਹਪੁਰ ਜੱਟਾਂ ਦੇ ਵਿੱਚ ਇੱਕ CCTV ਸਾਹਮਣੇ ਆਈ ਸੀ ਜਿਹਦੇ ਵਿੱਚ ਇੱਕ ਲੇਡੀ ਦੇ ਨਾਲ ਕੁੱਟਮਾਰ ਕੀਤੀ ਜਾ ਰਹੀ ਸੀ। ਹਾਲਾਂਕਿ ਪੂਰਾ ਮਾਮਲਾ ਕੀ ਸੀਗਾ, ਇਹਦੇ ਵਿੱਚ ਪੁਲਿਸ ਨੇ ਇਨਵੈਸਟੀਗੇਸ਼ਨ ਕਰਦੇ ਹੋਏ ਮਾਮਲਾ ਵੀ ਦਰਜ ਕਰ ਲਿਆ ਗਿਆ। ਸਾਡੇ ਨਾਲ SHO ਡੇਰਾਬੱਸੀ ਨੇ ਕੁਸ਼ਚਨ, ਸਰ ਇਹ ਪੂਰਾ ਮਾਮਲਾ CCTV ਵੀ ਸਾਹਮਣੇ ਆਈ ਹੈ ਕਿ ਲੇਡੀ ਨਾਲ ਕੁੱਟਮਾਰ ਹੋ ਰਹੀ ਹੈ, ਐਕਚੁਅਲ 'ਚ ਮਾਮਲਾ ਕੀ ਹੈ, ਇਨਵੈਸਟੀਗੇਸ਼ਨ 'ਚ ਕੀ ਆਇਆ ਅਤੇ ਹੁਣ ਤੱਕ ਦੀ FIR ਜਿਹੜੀ ਹੈਗੀ ਹੋਈ ਹੈ? ਇਹ ਇੰਸੀਡੈਂਟ ਬੇਸਿਕਲੀ ਫਤਿਹਪੁਰ ਜੱਟਾਂ ਤੋਂ ਸਾਨੂੰ ਕੱਲ੍ਹ ਰਿਪੋਰਟ ਹੋਇਆ। ਸਾਨੂੰ ਇਸ ਬਾਰੇ ਸਿਵਲ ਹਸਪੀਟਲ ਨੂੰ ਇੰਟੀਮੇਸ਼ਨ ਆਈ ਸੀਗੀ, ਜਿਸ ਤੋਂ ਬਾਅਦ ਸਾਡੇ IO ਮੌਕੇ 'ਤੇ ਪੁੱਜੇ, ਮੌਕੇ 'ਤੇ ਪੜਤਾਲ ਕੀਤੀ। ਸਿਵਲ ਹਸਪੀਟਲ ਜਾ ਕੇ ਜਿਹੜੇ ਉੱਥੇ ਬੰਦੇ ਐਡਮਿਟ ਸੀਗੇ ਉਹਨਾਂ ਦੇ ਬਿਆਨ ਕਲਮਬੰਦ ਕੀਤੇ ਗਏ, ਜਿਸ ਤੋਂ ਬਾਅਦ ਪ੍ਰੀਲਿਮਨਰੀ ਇਹ ਗੱਲ ਸਾਹਮਣੇ ਆਈ ਹੈ ਕਿ ਇਹਨਾਂ ਦਾ ਕੋਈ ਆਪਸੀ ਕਿਸੇ ਚੀਜ਼ ਨੂੰ ਲੈ ਕੇ ਮਨਮਟਾਵ ਸੀਗਾ, ਜਿਸ ਤੋਂ ਜਾ ਕੇ ਇਹਨਾਂ ਦੀ ਇੰਸੀਡੈਂਟ ਲੜਾਈ ਝਗੜੇ ਵਿੱਚ ਤਬਦੀਲ ਹੋ ਗਿਆ। ਓਕੇ, ਇਸ ਬਾਰੇ ਮੁਕੱਦਮਾ ਨੰਬਰ 107 ਜਿਹੜਾ ਕ੍ਰੋਸ FIR ਹੈ, ਕਿਉਂਕਿ ਦੋਨੋਂ ਧਿਰਾਂ ਐਡਮਿਟ ਨੇ ਉੱਥੇ, ਦੋਨਾਂ ਧਿਰਾਂ ਦੇ ਬਿਆਨ ਦੇ ਅਨੁਸਾਰ ਇੱਕ ਕ੍ਰੋਸ FIR ਦਰਜ ਕੀਤੀ ਗਈ। ਠੀਕ ਹੈ, ਅਤੇ ਸਰ ਹੁਣ ਤੱਕ ਦੀ ਇਨਵੈਸਟੀਗੇਸ਼ਨ ਕਿਉਂ ਹੈ? ਕਿਉਂਕਿ ਉਹ ਇਲਜ਼ਾਮ ਲਾ ਰਹੇ ਲੇਡੀ ਕਿ ਮੇਰੀ ਕੁੜੀ ਨਾਲ ਛੇੜਛਾੜ ਕਰਦਾ ਸੀਗਾ, ਕਾਫੀ ਦਿਨਾਂ ਤੋਂ ਤੰਗ ਪਰੇਸ਼ਾਨ ਕਰਦਾ ਸੀਗਾ, ਇਹ ਕੁਛ ਨਿਕਲ ਕਰ ਆਈ ਗੱਲ ਸਾਹਮਣੇ? ਬਿਆਨਾਂ ਦੇ ਮੁਤਾਬਕ ਤਾਂ ਇੱਦਾਂ ਦੀ ਕੋਈ ਗੱਲ ਸਾਹਮਣੇ ਨਹੀਂ ਆਈ, ਲੇਕਿਨ ਫਿਰ ਵੀ ਤਫਤੀਸ਼ ਜਾਰੀ ਹੈ। ਜੇਕਰ ਕੋਈ ਵੀ ਇਹੋ ਜਿਹੀ ਚੀਜ਼ ਸਾਹਮਣੇ ਆਉਂਦੀ ਹੈ ਤਾਂ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ। ਸੈਕਸ਼ਨਸ ਕਿਹੜੇ ਕਿਹੜੇ ਜਿਹੜੇ ਇਸ ਟਾਈਮ? ਬੇਸਿਕਲੀ 323, 341, 506, 294 ਦੇ ਵਿੱਚ ਮੁਕੱਦਮਾ ਦਰਜ ਹੈ। ਠੀਕ ਹੈ, ਤੇ ਅੱਗੇ ਤਫਤੀਸ਼ ਜਾਰੀ ਹੈ ਜੀ। ਤੇ ਇਨਵੈਸਟੀਗੇਸ਼ਨ 'ਚ ਕੁਝ ਹੋਰ ਚੀਜ਼ਾਂ, ਦੂਜੇ ਧਿਰ ਨੇ ਕੋਈ ਸ਼ਿਕਾਇਤ ਦਿੱਤੀ ਹੋਵੇ? ਫਿਲਹਾਲ ਦੋਨੋਂ ਧਿਰਾਂ ਦੇ ਜਿਹੜੇ ਬਿਆਨ ਨੇ ਉਹ ਕਲਮਬੰਦ ਕੀਤੇ ਗਏ ਨੇ, ਤੇ ਦੋਨਾਂ ਧਿਰਾਂ ਵੱਲੋਂ ਮੁਕੱਦਮਾ ਦਰਜ ਹੈ ਕ੍ਰੋਸ FIR 'ਚ। ਠੀਕ ਹੈ, ਤੇ ਬਿਲਕੁਲ ਜਿੱਦਾਂ ਸਰ ਨੇ ਦੱਸਿਆ ਕਿ ਕ੍ਰੋਸ FIR ਕੀਤੀ ਗਈ ਹੈ, ਹਾਲਾਂਕਿ ਦੋਨੋਂ ਪਾਰਟੀਆਂ ਯਾਨੀ ਕਿ ਜਿਨ੍ਹਾਂ ਦੇ ਨਾਲ ਲੜਾਈ ਹੋਈ ਹੈ ਜਿਹੜੀ CCTV ਦਿਖ ਰਹੇ, ਦੋਵੇਂ ਹਸਪੀਟਲ 'ਚ ਐਡਮਿਟ ਨੇ। ਜਿਹੜੇ ਪੁਲਿਸ ਨੇ ਜਾਣਕਾਰੀ ਦਿੱਤੀ ਹੈ ਕਿ ਇਨਵੈਸਟੀਗੇਸ਼ਨ ਲਗਾਤਾਰ ਕੀਤੀ ਜਾ ਰਹੀ, ਹੋਰ ਵੀ ਜਿਹੜੀ ਚੀਜ਼ਾਂ ਸਾਹਮਣੇ ਆਉਣਗੀਆਂ ਉਸ ਹਿਸਾਬ ਨਾਲ ਕਾਰਵਾਈ ਕੀਤੀ ਜਾਏਗੀ। ਡੇਰਾਬੱਸੀ ਤੋਂ ਕੈਮਰਾਮੈਨ ਅਜੇ ਕੁਮਾਰ ਨਾਲ ਮਨੋਜ ਰਾਠੀ, ਨਿਊਜ਼ 18